सियाने कहिंदे हुंदे ऐ कि घर दा माड़ा तां चल जू पर जान दा माड़ा नहीं चलदा। कहण दा भाव कि परिवार तां बाला नरम है पर घोड़ा पुराने चक्की दे पोड़रगा बना छड्या। अज दी भाषा च कहां पूरा ताकड़ ते मजबूत घोड़ा तुहानू दिखाउण लगे आ ते सनखा घोड़ा विखाउण लगे आ। मजबूती आ गई बाप वाले पास्यों ते मां वाले पास्यों आ गया शकीनपुणा ते हुण बच्चे भी बहुत ही ज़्यादा घेंट ते बहुत ही ज़्यादा खूबसूरत पैदा करन लग गया। वह भी तुहानू वीडियो दे विच अज विखाउने आ। बाकी घोड़ा फोर सेल भी है ते घोड़ा बहुत कह दिए ठंडा भी है। आ बाई देख लो तुसी भी वीडियो दे विच भाई पुड़पड़ साफ करी जांदा है, पैर पूर साफ करी जांदा है, पूछां दे वाल सीधे करदा भी तुहानू दिस जू, पैरां ते खरकरा मारदा भी दिस जू। तो मजाल है भी घोड़ा भाई भोरा पैर भी ला जाए, बहुत वधिया घोड़ा है। बाकी आ देख लो भाई आ है भरावां दा घर, बस तीन चार कमरे ही ने, वह भी डूंगे जे। तो कह दें कि बाइयां दा लगाव तो बहुत है घोड़े दे नाल, वेचना तो नहीं चाहते सी पर कोई परिवारक मजबूरी होण करके भाई दे रहे आ। तो तुसी फोन ला लिओ, शायद हो सकदा कि तुहाडी गल बन जाए। बाकी घोड़ा बहुत ज़्यादा चंगा है। बाकी तुहानू मैं इहदी डिटेल दस दिंदा है जी। इहदा बाप हैगा सज्जनों चक रोई वाला घोड़ा ते माँ हैगी है नुकरी। बाकी सारी डिटेल ए टू जैड आपां वीडियो च भरावां तों पुछणी है। तो जे मैं गल करां उमर दी, तो उमर बाई हुणी कहिंदे आ कि तकरीबन 3 साल ते 8 महीने है। तो जिहड़ी हाइट है वह भी आपां बाईयां तों पुछणी है। बाकी पैरां पूरां ते नगाह मार लो बई, छाती छूती देख लो। तुसी कल्ला कल्ला फीचर जे समझ आवे तुहाडे स्कैनर ते चढ़े तां तुसी बेचिंत हो के बाईयां नूं फोन कर सकदे हो। खुले बाडे दा घोड़ा, बेल बूल बहुत ज़्यादा चंगी है, पिट्ठ पुड़े दा बहुत ही बाकमाल घोड़ा है, गर्दन कन्न कल्ली कल्ली चीज़ वेखण वाली है। बाकी तुहानू एड्रैस भी दिंदे आ, जिला हैगा बाईयां दा मानसा ते पिंड हैगा वरे। बाकी लोकेशन आपां भरावां तों पुछ लांगे। जिन्हां भरावां ने पिछली वीडियो शेयर करी, सोने कमेंट किए, तो नवा नवा पेज फॉलो किया, उन्होंने भरावों चो कुछ वीर के नाम ने, बंटी निशान, अजय भट्ट, सुनील कुमार, त्रिवेदी रमन, विजयपुरी, आकाश राजोके, राजूपुरी सिंह, तेज, रणजीत कुमार, मस्सा सिंह, प्रीत सिंह, हरप्रीत सिंह, गैरी तोड़, जस संघा, दीपा मनदीप सिंह, सरदा सिंह, खुशप्रीत बराड़, विरसा सिंह, गगन पन्नू, नज़ीर खान। आज करते हैं गलबात, धन्यवाद। हाँ जी, सत श्रीकाल जी। आम तो खास चैनल वेख रहे सारी सूझवान स्रोतियां दा, सारी भरावां दा, सारी सज्जणा मित्रां दा एक वारी तो फिर नवीं वीडियो दे विच माण सत्कार ते अदबना स्वागत करदे आ। ते जिया आखदे आ जिहड़े सज्जण आपां नूं अपने पेज फेसबुक वाले दे देख रहे ने, उहनां भरावां दा वी माण सत्कार ते अदबना स्वागत करदे आ। ते जिया आखदे आ सज्जणों, स्टार्टिंग दे विच तुहानूं मैं बहुत नायाब एक नगीना दिखा के हटिया, नुकरा कहदा वी बशीरा विखा के हटिया। घोड़िया की गिनती दे विच आउणा शुरू कीता, हजे मन के चलो भी 4 साल कहिंदे भी बाई होनी लगभग उम्र है। बाकी किहड़े बाप दा, किहड़ी माँ दा खानदान है, किन्नी उम्र है ते किन्नी फीते वाली एग्जैक्ट हाइट है, ये आपां पुछण दे लई पहुंचे हाँ पिंड है बाईयां दा वरे, ते जिला पै जांदा है जी मानसा। ते वीर अपने नाल कलवंत सिंह बैठा है, उन्हां दे फादर साहब बैठे ने, ते नाल एक होर अपना छोटा भाई बैठा है। गल एवें आ सज्जनों कि घोड़ा हैगा चंगा, ये तुसी भी वेख लिया ते ये मैं भी जानदा। मैं समझदा कि ये काम दे विच हो सकदा है कि मैं बच्चा होवां नवा होवां, पर जिहड़ी थोड़ी अख है वह बहुत बरीकियां दे विच देखदे हो, तुसी बहुत बरीकियां दे विच तुसी हरेक जिहड़ा असीं तुहानूं जानवर दिखाउने आ, नगीने विखाउने आ, घोड़े विखाउने, घोड़ियां जां बछेरे विखाउने आ, ते तुहाडे कमेंटां तों सानूं पता लगदा वी तुसी किहड़ी अख नाल देखदे हो ते किन्नी बरीकी दे विच देखदे हो। पहला तो तुहाडा सारिआं दा धन्नवाद है कि तुसी हरेक भरा दा कमेंटां राहीं हौसला वधाउंदे हो। ते दूजी गल इह है सज्जनों कि परिवार बहुत नॉर्मल है, मातड़ परिवार कह दईए ना जिहनूं आपां, नॉर्मल परिवार दे विच इह घोड़ा खड़ा है। ते बाई हुणां दा विचार वेचण दा वी है, तुहानूं बिल्कुल जेन्युइन रेट दे विच घोड़े दे हिसाब नाल जिद्दां दा घोड़ा है उदा ही बाई होनी रेट लाउणगे, तो तुसी गलबात कर सकते हो। जे किसी का लैण का विचार है भरावां दा, बहुत सारे भरा फोन करते हो, मैनू मैसेज भी करते हो, अज तुहाडे लई एक नयाब कह दईए ना भी कहिंदे हुंदे आ भी हीरा कढ के लियांदा है, वह सिस्टम है। तो बाई होणां नूं फोन ला के एक बार पुछ जरूर लिओ, तो बाकी वाधा घाटा करके तुहाडी रस्सी झोली पै सकदा है। पहला भरावां दा करदे आ जी स्वागत, फिर सारी जानकारी लैंदे आ। बाई जी सारे भरावां दा स्वागत है जी, सत श्री अकाल।
ਹੋਰ ਕੁਲਵੰਤ ਬਾਈ ਵਧੀਆ ਬਾਈ ਕੈਮ ਹਾਂ ਡਰਿਆ ਨਹੀਂ ਬਾਈ ਨਾ ਨਾ ਬਾਈ ਘੋੜੇ ਤੇ ਮੈਨੂੰ ਲੱਗਦਾ ਹੈ ਕਿ ਵਾਵਾ ਟਾਈਮ ਉਹਦੀ ਮੰਨ ਲਓ ਆਉਣ ਜਾਣ ਤੇ ਲੱਗਦਾ ਹੈ ਨਾ ਹੁਣ ਕਿੰਨੇ ਕੁ ਟਾਈਮ ਵਰਜਸ ਕਰਾਉਣੇ ਜਾਂ ਕਿੰਨੇ ਕਿਲੋਮੀਟਰ ਖੜਦੇ ਹੋ ਕੀ ਸਿਸਟਮ ਹੈ ਬਾਈ 5 ਕਿਲੋਮੀਟਰ ਕਰਾ ਦਿੰਦੇ ਫਿਰ ਤੋਰ ਕੇ ਖੜਦੇ ਹੋ ਕਿ ਚੜ ਕੇ ਖੜਦੇ ਹੋ ਨਹੀਂ ਤੋਰ ਕੇ ਵੀ ਚੜ ਵੀ ਜਾਂਦੇ ਆ ਅੱਛਾ ਹੁਣ ਜਿਆਦੇ ਤੋਰ ਕੇ ਕਰਾ ਦਿੰਦੇ ਆ ਜੀ ਬਾਈ ਪਹਿਲਾ ਮੁੱਢਲਾ ਸਵਾਲ ਇਹ ਹੁੰਦਾ ਵੀ ਸ਼ੌਂਕ ਨਾਲ ਜੁੜਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਕਦੋਂ ਦਾ ਘੋੜਿਆਂ 'ਚ ਐਂਟਰੀ ਮਾਰੀ ਕਿਹਨੂੰ ਵੇਖ ਕੇ ਸ਼ੌਂਕ ਪੈ ਗਿਆ ਸ਼ੌਂਕ ਤਾਂ ਬਈ ਛੋਟੇ ਹੁੰਦੀ ਦੀ ਸੀ ਯਾਰ ਹੈ ਤੇ 12 ਸਾਲ ਦੀ ਉਮਰ ਸੀ ਤਾਂ ਘੋੜੀ ਲੈਤੀ ਸੀ ਅੱਛਾ ਹੁਣ ਕਿੰਨੀ ਉਮਰ ਹੈ ਜੀ ਹੁਣ ਮੈਨੂੰ 24 ਸਾਲ ਲੱਗ ਰਹੇ ਬਈ 24 ਸਾਲਾਂ ਦੇ ਹੋ ਤੁਸੀਂ ਮੰਨ ਲਓ 12 ਸਾਲ ਹੀ ਹੋ ਗਏ ਫਿਰ ਹਾਂ 12 ਸਾਲ ਹੋ ਗਏ ਹਾਂ ਤੇ 12 ਸਾਲਾਂ ਦੇ ਵਿੱਚ ਬਾਪੂ ਦਾ ਸ਼ੌਂਕ ਸੀ ਕਿ ਤੇਰਾ ਸ਼ੌਂਕ ਸੀ ਬਈ ਮੇਰੀ ਸੀ ਬਈ ਅੱਛਾ ਤੇ ਬਾਪੂ ਨੇ ਫਿਰ ਹਾਮੀ ਭਰੀ ਪੂਰੀ ਹਾਂ ਪੂਰੀ ਬਈ ਕਰੋ ਹੁਣ ਤੱਕ ਸਪੋਰਟ ਹੈ ਹਾਂ ਸਾਰਿਆਂ ਦੀ ਫਿਰ ਤਾਂ ਬਾਪੂ ਵੀ ਵਧਾਈ ਦਾ ਪਾਤਰ ਹੈ ਅਸੀਂ ਅਕਸਰ ਹੀ ਵੀਡੀਓ ਦੇ ਵਿੱਚ ਵੀ ਗੱਲ ਕਰਦੇ ਹੁੰਦੇ ਆ ਕਿ ਜਿਹੜਾ ਨਵਾਂ ਭਰਾ ਤੁਸੀਂ ਚਾਹੁੰਦੇ ਹੋ ਮਾਪੇ ਚਾਹੁੰਦੇ ਹੁੰਦੇ ਆ ਕਿ ਕੋਈ ਮਾੜੀ ਸੰਗਤ 'ਚ ਨਾ ਕੁਲਵੰਤ ਬਾਈ ਪਵੇ ਹਨਾ ਵੀ ਜਵਾਕ ਯਾਰ ਨਸ਼ੇ ਪੱਤੇ 'ਚ ਨਾ ਪੈ ਜੇ ਜਾਂ ਗਲਤ ਬਹਿਣੀ ਨਾ ਬਹਿ ਜੇ ਉਹਦੇ ਲਈ ਕਹਿ ਦਈਏ ਵੀ ਇਹੋ ਜਿਹੇ ਮਾਂ ਬਾਪ ਹੋਣੇ ਬੜੇ ਜ਼ਰੂਰੀ ਹੈ ਇਹ ਵਧਾਈ ਦੇ ਪਾਤਰ ਨੇ ਬਜ਼ੁਰਗ ਜਿਨ੍ਹਾਂ ਨੇ ਬਾਈ ਕੁਲਵੰਤ ਨੂੰ ਹੱਲਾਸ਼ੇਰੀ ਦਿੱਤੀ ਇਨਵੈਸਟਮੈਂਟ ਕੀਤੀ ਜਾਂ ਜਿਨ੍ਹਾਂ ਵੀ ਪਰਿਵਾਰ ਕਰ ਸਕਿਆ ਆਪਦੇ ਤੋਂ ਮੈਨੂੰ ਲੱਗਦਾ ਵੀ 10 ਵਰਤੀਆਂ ਵੱਧ ਕੇ ਲਾਇਆ ਵੱਧ ਕੀ ਕਰਿਆ ਹਾਂ ਅੱਛਾ ਹੁਣ ਆ ਜੀ ਆਪਾਂ ਘੋੜੇ ਦੇ ਘੋੜੇ ਦਾ ਨਾਂ ਕੀ ਰੱਖਿਆ ਬਈ ਘੋੜੇ ਦਾ ਨਾਮ ਵੀ ਸ਼ੇਰੂ ਰੱਖਿਆ ਸ਼ੇਰੂ ਰੱਖਿਆ ਜਿੱਦਾਂ ਦੇ ਤੁਸੀਂ ਸਿੰਪਲ ਹੋ ਸਾਦਗੀ ਵਾਲੇ ਉਦਾਂ ਹੀ ਸਾਦਗੀ ਵਾਲਾ ਤੁਹਾਡੇ ਘੋੜੇ ਦਾ ਨਾਂ ਹੈ ਸਾਦਗੀ ਵਾਲੀ ਹਾਂ ਇਹ ਕਿਹੜੇ ਘੋੜੇ ਦਾ ਪੁੱਤ ਹੈਗਾ ਕੁਲਵੰਤ ਇਹ ਰੋਈਆਂ ਵਾਲੇ ਦਾ ਬਈ ਚੱਕ ਰੋਈਆਂ ਵਾਲੇ ਦਾ ਹਾਂ ਚੱਕ ਰੋਈਆਂ ਵਾਹ ਜੀ ਵਾਹ ਅੱਛਾ ਜੇ ਮੈਂ ਮਾਂ ਵਾਲੇ ਪਾਸੇ ਜਾਵਾਂ ਤੇ ਉਹਦੇ ਬਾਰੇ ਵੀ ਥੋੜਾ ਦੱਸ ਦਈਏ ਮਾਂ ਦੀ ਬਈ ਜਿਆਦੇ ਤਾਂ ਨਹੀਂ ਪਤਾ ਉਹ ਮਾਂ ਇਹਦੀ ਨੁਕਰੀ ਸੀ ਅੱਛਾ ਹਾਂ ਵਧੀਆ ਕੱਦ ਕਾਟਦੀ ਸੀ ਕਿੰਨੀ ਕੁ ਵੈਸੇ ਹਾਈਟ 3.64 ਇੰਚ ਦੀ ਘੋੜੀ ਸੀ ਖੁੱਲੀ ਡੁੱਲੀ ਤੁਸੀਂ ਕਿੰਨੇ ਟਾਈਮ ਦਾ ਬੱਚਾ ਲਿਆਏ ਸੀਗਾ ਜੀ ਆਪਾਂ ਤਾਂ ਵੀ 4 ਕੁ ਮਹੀਨੇ ਦੀ ਲਿਆਤਾ ਸੀ 4 ਮਹੀਨੇ ਦਾ ਜਮਾ ਛੋਟਾ ਹੀ ਲਿਆਏ ਸੀ ਹਾਂ ਜਮਾ ਛੋਟਾ ਲਿਆਤਾ ਕਿੰਨਾ ਟਾਈਮ ਹੁਣ ਇਹਦੀ ਉਮਰ ਕਿੰਨੀ ਹੋ ਗਈ ਜੀ ਆਪਣੇ ਘੋੜੇ ਦੀ ਹੁਣ ਬਈ 4 ਸਾਲ ਲੱਗ ਰਹੇ ਇਹਨੂੰ ਤੁਸੀਂ ਮੰਨ ਲਓ 3.5 ਸਾਲ ਪਹਿਲਾਂ ਲਿਆਏ ਸੀ ਹਾਂ ਬਈ ਉਦੋਂ ਵੇਖਣ ਨੂੰ ਲੱਗਦਾ ਸੀਗਾ ਵੀ ਯਾਰ ਸਾਂਣ ਬਣ ਜੂਗਾ ਤਜਰਬੇ ਜੋ ਕਿਉਂਕਿ ਉਦੋਂ ਵੀ ਤੁਹਾਨੂੰ ਮੰਨ ਲਓ ਹੁਣ 12 ਸਾਲ ਹੋਏ ਤੇ 3 ਘਟਾ ਲਓ 3.5 6.5 ਸਾਲ ਤਾਂ ਲੱਗਦਾ ਸੀ ਬਈ ਇਹ ਛੋਟੇ ਹੁੰਦੇ ਦੀ ਚੰਗਾ ਸੀ ਵਿਚਾਰਾ ਹਾਂ ਬਾਕੀ ਸਿਰਗਾ ਉਹਨਾਂ ਨਾਲ ਵੀ ਰਿਸ਼ਤੇਦਾਰੀ ਪੈਂਦੀ ਸੀ ਅੱਛਾ ਤਾਂ ਕਰਕੇ ਆਪਣਾ ਇਹ ਬਣ ਗਿਆ ਬਸ਼ੇਰਾ ਜੀ ਨਹੀਂ ਕਿਸੇ ਆਪਣਾ ਬਣਦਾ ਜੀ ਚਲੋ ਉਹ ਵਾਹਿਗੁਰੂ ਵੇਖੋ ਦੇਣ ਵਾਲਾ ਇਹ ਚੀਜ਼ਾਂ ਕੁਲਵੰਤ ਬਾਈ ਆਪਾਂ ਆਫ ਕੈਮਰਾ ਵੀ ਗੱਲ ਕਰਦੇ ਸਾਂ ਇਹ ਪੈਸਿਆਂ ਨਾਲ ਨਹੀਂ ਆਉਂਦੀਆਂ ਹਾਂ ਇਹ ਤਾਂ ਪਰਮਾਤਮਾ ਹੀ ਨਹੀਂ ਦਿੱਤਾ ਪਰਮਾਤਮਾ ਕਵੇ ਨਾ ਬੰਦਾ ਜੇ ਕਵੇ ਨਾ ਚੁਸਤ ਚਲਾਕ ਬਣ ਕੇ ਮੈਂ ਇਹਨਾਂ ਤੇ ਜਾਂ ਇਹਨਾਂ ਤੋਂ ਕੁਝ ਖੱਟ ਲੂੰਗਾ ਤੇ ਉਹ ਨਹੀਂ ਖੱਟਿਆ ਜਾਂਦਾ ਇਹ ਲੋਹੇ ਤੇ ਲਕੀਰ ਵਾਲੀ ਗੱਲ ਹੈ ਜੇ ਤੁਸੀਂ ਨੀਵੇਂ ਹੋ ਕੇ ਸੇਵਾਦਾਰ ਬਣ ਕੇ ਕੋਈ ਇਹਨਾਂ ਤੋਂ ਭਾਲਦੇ ਹੋ ਜਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹੋ ਤਾਂ ਉਹ ਫਿਰ ਤੁਹਾਡੀ ਝੋਲੀ ਭਰਦਾ ਹੈ ਇਦਾਂ ਦੇ ਨਗੀਨੇ ਦੇ ਕੇ ਹੁਣ ਫਿਰ ਆਸੇ ਪਾਸੇ ਦਾ ਵੀ ਦੱਸ ਦਿਓ ਬਾਈ ਵੀ ਕਿੱਦਾਂ ਦਾ ਮੰਨ ਲਓ ਲੋਕਾਂ ਦਾ ਰਿਸਪੌਂਸ ਹੈ ਜਾਂ ਕਿੱਦਾਂ ਲੋਕ ਭਰਾ ਦੇਖਣ ਆਉਂਦੇ ਕੀ ਕਹਿੰਦੇ ਆ ਬਈ ਚੰਗੀ ਕਹਿੰਦੇ ਆ ਬਹੁਤ ਆਉਂਦੇ ਆ ਦੇਖਣ ਵਾਲੇ ਜੀ ਵਧੀਆ ਪਹਿਲਾਂ 1-2 ਮੈਨੂੰ ਆਫਰਾਂ ਵੀ ਵਧੀਆ ਆਈਆਂ ਸੀ ਉਹ ਆਪਾਂ ਦਿੱਤਾ ਨਹੀਂ ਹਾਂ ਹੁਣ ਥੋੜਾ ਜਿਹਾ ਹੋ ਸੀਗਾ ਜੀ ਘਰ ਦੀ ਬਸ ਲੋਡ ਕਰਕੇ ਵੇਚਣਾ ਸੀਗਾ ਆਪਾਂ ਜੀ ਤੇ ਉਦਾਂ ਮੈਨੂੰ ਲੱਗਦਾ ਵੀ ਅੰਦਰੋਂ ਇਮੋਸ਼ਨਲ ਹੁੰਦੇ ਹੋ ਤੁਸੀਂ ਤੁਹਾਡਾ ਦੇਣ ਦਾ ਹਜੇ ਅੰਦਰੋਂ ਮਨ ਨਹੀਂ ਮੰਨਦਾ ਪਰ ਮਜਬੂਰੀ ਹੈ ਹਾਂ ਘੋੜਾ ਬਈ ਐਂ ਤਾਂ ਕੌਣ ਦਿੰਦਾ ਹੁੰਦਾ ਬਣਾਉਣਾ ਬੜਾ ਔਖਾ ਬਈ ਸਾਡਾ ਜਵਾਖਾਂ ਵਾਂਗੂ ਪਾਲਿਆ ਹੁੰਦਾ ਜੀ ਐਂ ਕਿੱਥੇ ਦੇਣ ਨੂੰ ਜੀ ਕਰਦਾ ਹੁੰਦਾ ਬਾਕੀ ਕੁਲਵੰਤ ਬਾਈ ਇਹ ਨਾ ਕਹਿੰਦੇ ਹੁੰਦੇ ਆ ਵੀ ਜਿਹੜੀ ਚੀਜ਼ ਜਿਹੜੇ ਕਰਮਾਂ 'ਚ ਜਿੰਨੇ ਟਾਈਮ ਤੇ ਲਿਖੀ ਆ ਨਾ ਉਹਨੂੰ ਓਨੇ ਟਾਈਮ ਤੇ ਮਿਲਣੀ ਆ ਉਦੋਂ ਹੀ ਮਿਲਣੀ ਜਦੋਂ ਪਰਮਾਤਮਾ ਨੇ ਚਾਹਿਆ ਹੁਣ ਆਪਾਂ ਇਹਦੀ ਹਾਈਟ ਤੇ ਇਹਦੀ ਉਮਰ ਬਾਰੇ ਵੀ ਵਿਚਾਰ ਥੋੜਾ ਜਿਹਾ ਕਰੀਏ ਕਿੰਨੀ ਹਾਈਟ ਹੈ ਜੀ ਹਾਈਟ ਤਾਂ ਬਈ ਇਹਦੀ ਹੂ ਪੈਂਟ ਤੋਂ ਬਾਹਰ ਹੀ ਆ ਫੱਟੀ ਵਾਲੀ ਹਾਂ ਫੱਟੀ ਵਾਲੀ ਬਈ ਉਮਰ ਹੋ ਗਈ 4 ਸਾਲ ਹਨਾ ਤੁਸੀਂ ਦੱਸੀ ਹੈ ਹਾਂ ਉਮਰ ਇਹਦੀ 4 ਪੂਰੇ 4 ਸਾਲ ਹੋ ਗਏ ਕਿ ਘੱਟ ਹੈ ਲੱਗਿਆ ਹੋਇਆ ਨੂੰ 4th ਸਾਲ ਬਈ ਤੇ 4th ਸਾਲ 'ਚ ਕਿੰਨੇ ਮਹੀਨੇ ਪੈ ਗਏ ਮੰਨ ਲਓ ਮਹੀਨੇ ਪੈ ਗਏ ਹੋਣੇ ਬਈ 8 ਮਹੀਨੇ 8 ਮਹੀਨੇ ਪੈ ਗਏ ਯਾਨੀ ਕਿ 3 ਸਾਲ ਤੇ 8 ਮਹੀਨਿਆਂ ਦਾ 4 ਮਹੀਨੇ ਹਜੇ ਘੱਟ ਨੇ 4 ਸਾਲ ਦਾ ਹੋਣ 'ਚ ਹਾਂ ਜੀ ਅੱਛਾ ਹੁਣ ਫਿਰ ਸਰਵਿਸ ਵੀ ਦਿੰਦੇ ਹੋ ਪਹਿਲਾਂ ਘੋੜੀਆਂ ਭਰੀਆਂ ਸੀ ਪਿਛਲੇ ਟਾਈਮ ਦੇ ਵਿੱਚ ਪਿਛਲੇ ਸਾਲ ਕਿ ਕਿਵੇਂ ਆ ਜੀ ਹਾਂ ਭਰੀਆਂ ਸੀ ਬਈ 10-12 ਘੋੜੀਆਂ ਮੇਟ ਹੋਈ ਬੱਚੇ ਆਇਆ ਕੋਈ ਕਿਵੇਂ ਆ ਇੱਕ ਬੱਚਾ ਆਇਆ ਅੱਛਾ ਕਿੱਦਾਂ ਦਾ ਆਇਆ ਜੀ ਬੱਚਾ ਵਧੀਆ ਬਈ ਕੰਡ ਕੋਨੋ ਵਧੀਆ ਪਿੱਠ ਪੂੜੇ ਦਾ ਚੰਗਾ ਧੌਣ ਧੂਣ ਦਾ ਸਪੋਟਲੈਸ ਆਇਆ ਕਿ ਜਿਹੜੀ ਆਈ ਸੀ ਜਮਾ ਸਪੋਟਲੈਸ ਅੱਛਾ ਹਾਂ ਯਾਨੀ ਕਿ ਸ਼ਕੀਨ ਆਈ ਸੀ ਪੂਰੀ ਸ਼ਕੀਨ ਹੈ ਘੋੜਾ ਵੀ ਆਪਣਾ ਮਾਰੀ ਦੀ ਕਿਰਪਾ ਨਾਲ ਸ਼ਕੀਨ ਹੈ ਹਾਂ ਘੋੜੇ 'ਚ ਬਈ ਕੋਈ ਕਮੀ ਨਹੀਂ ਬਸ ਇੱਕ ਹਾਂ ਲੋਕਾਂ ਦਾ ਹੋਰ ਕੰਮ ਨਹੀਂ ਸੀ ਆਪਣੇ ਕੋਲੇ ਤਾਂ ਖੜਾ ਗਾ ਹਾਂ ਵੀ ਚਲੋ ਇੱਕ ਕਹਿ ਦਈਏ ਵੀ ਪਹਿਲੀ ਵੀਡੀਓ ਹੈ ਮੇਰੇ ਖਿਆਲ ਅੱਜ ਦੇ ਟਾਈਮ 'ਚ ਨਾ ਕੁਲਵੰਤ ਬਾਈ ਮੈਨੂੰ ਐਂ ਲੱਗਦਾ ਹੁੰਦਾ ਹੈ ਕਿ ਵੀਡੀਓ ਮੈਂ ਇਹ ਨਹੀਂ ਕਹਿੰਦਾ ਹੁੰਦਾ ਹਰੇਕ ਭਰਾ ਨੂੰ ਵੀ ਯਾਰ ਇੱਕ ਤੋਂ ਸਾਡੇ ਤੋਂ ਹੀ ਬਣਵਾਓ ਜਾਂ ਹੋਰ ਕਿਸੇ ਤੋਂ ਬਣਾਓ ਹਰੇਕ ਭਰਾ ਨੂੰ ਇੱਕ ਵਾਰ ਸਾਲ 1.5 ਸਾਲ ਜਦੋਂ ਆਪਾਂ ਇੰਨਾ ਸਬਰ 3.5 ਸਾਲ 4 ਸਾਲ ਸਬਰ ਕੀਤਾ ਜੇ ਤੁਸੀਂ ਅੱਜ ਕੱਲ੍ਹ ਦੇ ਟਾਈਮ 'ਚ ਬਾਈ ਦਿਖਾਉਂਦੇ ਨਹੀਂ ਹੋ ਨਾ ਤੇ ਉਹ ਆਪਣਾ ਜਾਨਵਰ ਫਿਰ ਖੜਾ ਰਹਿੰਦਾ ਬਣਦੀ ਨਹੀਂ ਗੀ ਇਹ ਗੱਲ ਸੱਚਾਈ ਪਤਾ ਨਹੀਂ ਲੱਗਦਾ ਨਾ ਜੋ ਆਪਾਂ
ਅੱਛਾ ਕਰੀ ਸੀ ਘੋੜਾ ਇੱਕ ਸਿੱਕ ਤਲਵੰਡੀ ਗਿਆ ਘੋੜਾ ਨਹੀਂ ਫਿਰ ਤਾਂ ਜਾਤੀ ਹੋਈ ਖੜਵੰਤ ਬਾਈ ਚਲੋ ਇਹ ਤੇਰਾ ਵੀ ਬਾਈ ਧੰਨਵਾਦ ਹੈ ਕਿ ਤੂੰ ਦਿਲ ਕੱਢਿਆ ਤੇ ਹੁਣ ਮੰਨ ਲਓ ਵੀਡੀਓ ਕਰਾਈ ਹੈ ਹਨਾ ਹੁਣ ਤੁਹਾਨੂੰ ਆਪਣੇ ਆਪ ਹੀ ਭਰਾ ਦੱਸਣਗੇ ਜਿਹੜੇ ਉਹ ਵੇਖੀ ਜਾਂਦੇ ਆ ਨਾ ਇਸ ਟਾਈਮ ਆਪਾਂ ਨੂੰ ਠੀਕ ਹੈ ਬਾਈ ਮਹਾਰਾਜ ਵੀ ਕਹਿੰਦੇ ਹੁੰਦੇ ਸੀ ਗੁਰੂ ਸਾਹਿਬ ਵੀ ਸੰਗਤ 'ਚ ਰੱਬ ਵੱਸਦਾ ਹੈ ਹਾਂ ਬਾਈ ਤੇ ਆਪਾਂ ਦੇ ਸੰਗਤ 'ਤੇ ਹੀ ਸਿਰ 'ਤੇ ਚੱਲਦੇ ਹਾਂ ਸਾਰੇ ਬਾਈ ਭਾਵੇਂ ਘੋੜਾ ਪਾਲਕ ਹੈ ਭਾਵੇਂ ਕੋਈ ਨੀਰਾ ਲਿਆਉਣ ਵਾਲਾ ਹੈ ਤੇ ਭਾਵੇਂ ਸਾਡੇ ਵਰਗਾ ਕੋਈ ਚੈਨਲ ਵਾਲਾ ਭਰਾ ਹੈ ਸਾਰੇ ਸੰਗਤ 'ਤੇ ਡਿਪੈਂਡ ਹੈ ਅਤੇ ਹੁਣ ਤੁਸੀਂ ਭਰਾ ਦਾ ਮਾਣ ਜ਼ਰੂਰ ਵਧਾਇਓ ਬਾਈ ਗੱਲਾਂ ਬਾਤਾਂ ਤੋਂ ਇਨਸਾਨ ਬਾਰੇ ਪਤਾ ਲੱਗ ਜਾਂਦਾ ਹੁੰਦਾ ਕਿ ਉਹ ਕਿਵੇਂ ਦਾ ਜੀ ਧਾਰਨਾ ਹੈ ਉਹਦੀ ਜਾਂ ਕਿਵੇਂ ਦਾ ਇਨਸਾਨ ਹੈ ਬਾਈ ਦੀਆਂ ਜਿੰਨੀਆਂ ਕੁ ਹੁਣ ਤੱਕ ਤੁਸੀਂ ਗੱਲਾਂ ਸੁਣੀਆਂ ਤੁਸੀਂ ਤੱਤ ਕੱਢ ਹੀ ਲਏ ਹੋਣੇ ਆ ਅਤੇ ਤੁਸੀਂ ਬਾਈ ਨੂੰ ਇੱਕ ਵਾਰ ਫੋਨ ਲਾ ਕੇ ਪਹਿਲਾਂ ਤਾਂ ਵਧਾਈ ਜ਼ਰੂਰ ਦਿਓ ਅਤੇ ਇੱਕ ਮੇਰੇ ਭਰਾ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋ ਕੰਮ ਤੁਸੀਂ ਕਰ ਦੋਗੇ ਨਾ ਅਤੇ ਮੈਨੂੰ ਐਂ ਲੱਗਦਾ ਕਿ ਬਾਈ ਹੋਰ ਚਾਰ ਰੱਤੀਆਂ ਅੱਗੇ ਵਧੂਗਾ ਹੋ ਸਕਦਾ ਕਿ ਬਾਈ ਦਾ ਵਿਚਾਰ ਵੇਚਣ ਦਾ ਨਾਂ ਬਣੇ ਪਰ ਇੰਨਾ ਕਹਿ ਵੀ ਜਾਨਵਰ ਚੰਗਾ ਉਹ ਤੁਸੀਂ ਵੀ ਦੇਖ ਲਿਆ ਅਤੇ ਬਾਈ ਦਾ ਰੇਟ ਵੀ ਬੜਾ ਜੈਨੂਅਨ ਹੈ ਉਹ ਮੈਨੂੰ ਪਤਾ ਉਹ ਆਪਾਂ ਬਾਈ ਤੋਂ ਵੀ ਪੁੱਛ ਲੈਂਦੇ ਵੀ ਬਾਈ ਕੀ ਹਿਸਾਬ ਕਿਤਾਬ ਹੈ ਬਾਕੀ ਇੱਕ ਵਾਰੀ ਮਾਣ ਜ਼ਰੂਰ ਕਰ ਦਿਓ ਵੀਡੀਓ ਸ਼ੇਅਰ ਕਰਕੇ ਅਤੇ ਬਾਈ ਨੂੰ ਫੋਨ ਕਰਕੇ ਵੀ ਵਧਾਈ ਜ਼ਰੂਰ ਦੇ ਦਿਓ ਮੇਰੇ ਭਰਾ ਅੱਛਾ ਬਾਈ ਮੰਨ ਲਾ ਬੱਚੇ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਦੱਸੀਏ ਵੀ ਪਹਿਲੀ ਵਛੇਰੀ ਆਈ ਹੁਣ ਕਿੰਨੇ ਮਹੀਨਿਆਂ ਦੀ ਹੋਗੀ ਜੀ ਵਛੇਰੀ ਆਪਾਂ ਨੂੰ ਫੋਟੋ ਵੀਡੀਓ ਕੋਈ ਮਿਲ ਸਕਦੀ ਹੈ ਹਾਂ ਫੋਟੋ ਵੀਡੀਓ ਮਿਲ ਜੂਗੀ ਕਿੰਨੇ ਮਹੀਨਿਆਂ ਦੀ ਹੋਗੀ ਜੀ ਵਛੇਰੀ ਹੁਣ ਉਹ ਬੱਚੀ ਬਾਈ ਗਾਹਾਂ ਸੇਲ ਹੋ ਗਈ ਅੱਛਾ ਤੇ ਫੋਟੋ ਵੀਡੀਓ ਦੀ ਪਈ ਹੈ 4 ਮਹੀਨਿਆਂ ਦੀ ਬੱਚੀ ਦੀ ਫੋਟੋ ਹੈਗੀ ਅੱਛਾ ਤੁਹਾਡੇ ਕੋਲ 4 ਮਹੀਨਿਆਂ ਦੀ ਬੱਚੀ ਦੀ ਹੈਗੀ ਹੈ ਜਿਹੜੀ ਪੁਰਾਣੀ ਵੀਡੀਓ ਹੋਗੀ ਹੁਣ ਵੀ ਕਿਹਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਮਹੀਨਾ ਡੇਢ ਮਹੀਨਾ ਹੋ ਗਿਆ ਜ਼ਿਆਦਾ ਹੋ ਗਿਆ ਹਾਂ ਡੇਢ ਕੁ ਮਹੀਨਾ ਹੋ ਗਿਆ ਸੇਲ ਡੇਢ ਕੁ ਮਹੀਨਾ ਹੋ ਗਿਆ ਆਹ ਸੱਜਣੋ ਜਿਹੜਾ ਬੱਚਾ ਤੁਹਾਨੂੰ ਪਹਿਲਾਂ ਵੀ ਵਿਖਾਇਆ ਹੁਣ ਵੀ ਵਿਖਾਤਾ ਇਸੇ ਘੋੜੇ ਦਾ ਰਿਜ਼ਲਟ ਹੈ ਕਹਿਣ ਦਾ ਭਾਵ ਵੀ ਆਪ ਤਾਂ ਘੋੜੇ ਦੇ ਵਿੱਚ ਬਰੀਕੀਆਂ ਵੀ ਨੇ ਤੇ ਮਜ਼ਬੂਤੀ ਪੁਣਾ ਵੀ ਪੂਰਾ ਹੈ ਤੇ ਗੁਲਾਬੀ ਪੁਣਾ ਵੀ ਪੂਰਾ ਹੈ ਕਈ ਵਾਰੀ ਨਾ ਜਦੋਂ ਸ਼ੂਟ ਹੁੰਦਾ ਹੈ ਨਾ ਤੇ ਗੁਲਾਬੀ ਪੁਣਾ ਐਗਜ਼ੈਕਟ ਫੋਨ ਤੇ ਜਾਂ ਆਪਾਂ ਨੂੰ ਕਲੀਅਰ ਦੀਦਾ ਨਹੀਂ ਹੁੰਦਾ ਪਰ ਜੇ ਤੁਸੀਂ ਲਾਈਵ ਆ ਕੇ ਘੋੜੇ ਨੂੰ ਤੋਰ ਕੇ ਦੇਖੋਗੇ 5-4-10 ਮਿੰਟ ਤੇ ਤੁਹਾਨੂੰ ਆਟੋਮੈਟਿਕ ਹੀ ਗੁਲਾਬੀ ਪੁਣਾ ਜਿਹੜਾ ਹੈ ਉਹ ਘੋੜੇ ਦੇ ਵਿੱਚੋਂ ਨੁੱਚਣ ਨੁੱਚੜ ਕੇ ਦੀਦਾ ਜਦੋਂ ਮੁੜਕਾ ਆਉਂਦਾ ਨਾ ਘੋੜੇ ਨੂੰ ਐਂ ਗੁਲਾਬੀ ਹੋ ਜਾਂਦਾ ਤੇ ਕਹਿ ਦਈਏ ਵੀ ਫਿਰ ਗੱਲ ਖਾਨਦਾਨੀ ਦੀ ਆ ਜਾਂਦੀ ਬਾਈ ਜੇ ਚੰਗਾ ਸੂਆ ਆਪਾਂ ਨੂੰ ਸ਼ੀਸ਼ਾ ਵਿਖਾਇਆ ਵੀ ਮੇਰੇ ਪੱਲੇ ਕੀ ਹੈ ਜੇ ਮੈਂ ਨੁਕਰਾ ਬੱਚਾ ਪੈਦਾ ਕੀਤਾ ਤੇ ਚੰਗਾ ਖਾਨਦਾਨ ਪਿੱਛੇ ਮਾਂ ਵਾਲੇ ਪਾਸਿਓਂ ਹੀ ਬੋਲਦਾ ਹਾਂ ਨੁਕਰੀ ਆ ਬਈ ਇਹਦਾ ਖਾਨਦਾਨ ਮਾਂ ਸਾਰੀ ਪਿਓ ਵਾਲੇ ਪਾਸਿਓਂ ਵੀ ਆ ਗਿਆ ਮਾਂ ਵਾਲੇ ਪਾਸੇ ਵੀ ਆ ਗਿਆ ਜੀ ਅੱਛਾ ਹੁਣ ਬਾਈ ਗੱਲ ਫੇਰ ਆ ਜਾਂਦੀ ਹੈ ਕੁਲਵੰਤ ਬਾਈ ਵੀ ਜੇ ਕਿਸੇ ਭਰਾ ਚਾਹਵੇ ਤੁਹਾਡੇ ਨੇੜ ਤੇੜ ਦੇ ਭਰਾ ਚਾਹਣ ਜਾਂ ਕਿਸੇ ਭਰਾ ਨੂੰ ਚੰਗਾ ਲੱਗਦਾ ਘੋੜਾ ਤੇ ਕਹੇ ਕੋਈ ਵੀ ਬਾਈ ਅਸੀਂ ਸਰਵਿਸ ਲੈਣੀ ਹੈ ਉਹਦੀ ਫੀਸ ਬਾਰੇ ਕੀ ਵਿਚਾਰ ਹੈ ਜੀ ਕੀ ਸੇਵਾ ਲਾਉਂਗੇ ਫੀਸ ਤਾਂ ਬਈ ਆਪਾਂ 15,000 ਰੱਖੀ ਆ ਜੀ ਉਹਦੇ ਵਿੱਚ ਮੰਨ ਲਓ ਵੀ ਕੀ ਸੁਵਿਧਾ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਜੀ ਡਾਕਟਰ ਤਾਂ ਆਪਣੇ ਬਈ ਇਧਰੋਂ ਬੈਮਣਾਲ ਤੋਂ ਵੀ ਆ ਜਾਂਦੇ ਆ ਜੀ ਕਿ ਇਧਰ ਦਾਨੇਵਾਲ ਤੋਂ ਵੀ ਆ ਜਾਂਦਾ ਠੀਕ ਹੈ ਜੀ ਤੇ ਮੰਨ ਕੇ ਚੱਲ ਬਈ ਵੀ ਜਿਹੜਾ ਜੇ ਵਿਚਾਰ ਵੇਚਣ ਦਾ ਹੈ ਆਪਾਂ ਇਹ ਵੀ ਕਿਹਾ ਵੀਡੀਓ ਦੇ ਵਿੱਚ ਵੀ ਬਾਈ ਦੇ ਵੀ ਦੇਵਾਂਗੇ ਉਹਦਾ ਕੋਈ ਦੱਸਣਾ ਚਾਹੋਗੇ ਮੁੱਲ ਕੇ ਜਾਂ ਫੋਨ ਤੇ ਕਰੋਗੇ ਜਾਂ ਕੀ ਕਰ ਲੈਣੇ ਬਈ ਫੋਨ ਤੇ ਕਰੋਗੇ ਜੀ ਲੈ ਵੀ ਸੱਜਣੋ ਘੋੜਾ ਤੁਹਾਨੂੰ ਵਿਖਾਈ ਜਾਂਦੇ ਆ ਫਿਰ ਤੋਂ ਕਹਿੰਦਾ ਵੀ ਚੰਗਾ ਲੱਗਾ ਇਹਨਾਂ ਦਾ ਬਾਈ ਦਾ ਮਾਣ ਜ਼ਰੂਰ ਜ਼ਰੂਰ ਮੇਰੇ ਭਰਾ ਵਧਾਇਓ ਕਿਉਂਕਿ ਨੋਰਮਲ ਪਰਿਵਾਰ ਹੈ ਫਿਰ ਮੈਂ ਕਹਿੰਦਾ ਕਿ ਯਾਰ ਜਿਹੜਾ ਬੰਦਾ ਇੱਕ ਤਾਂ ਬਾਈ ਉੱਠਦਾ ਨਾ ਆਪਾਂ ਕਹਿੰਦੇ ਜ਼ਮੀਨ ਤੋਂ ਉੱਠੇ ਹੋਏ ਆ ਆਪਾਂ ਤਾਂ ਬਾਈ ਟੋਏ 'ਚ ਉੱਠੇ ਹੋਏ ਆ ਤੇ ਟੋਆ ਵੀ 50 ਫੁੱਟ ਵਾਲਾ ਸੀ ਹਾਂ ਟੋਆ ਵੀ ਡੂੰਘਾ ਸੀ ਜਿੱਥੋਂ ਆਪਾਂ ਉੱਠ ਕੇ ਇੱਥੋਂ ਤੱਕ ਪਹੁੰਚੇ ਹਾਂ ਤੇ ਗੱਲ ਇੰਨੀ ਕਹਿ ਵੀ ਜੇ ਤੁਸੀਂ ਹੱਥ ਫੜ ਲਓਗੇ ਹੁਣ ਤੇ ਮੈਨੂੰ ਲੱਗਦਾ ਕਿ ਸੱਚੇ ਪਾਤਸ਼ਾਹ ਬਾਈ ਦੀ ਵੀ ਜ਼ਰੂਰ ਜਿਹੜੀਆਂ ਆਸਾਂ ਉਮੀਦਾਂ ਨੇ ਉਹ ਵੀ ਪੂਰੀਆਂ ਹੋਣਗੀਆਂ ਤੇ ਮੇਰੇ ਭਰਾ ਹਰੇਕ ਭਰਾ ਦੀ ਯਾਰ ਜ਼ਰੂਰ ਵੀਡੀਓ ਸ਼ੇਅਰ ਕਰਦਾ ਕਰੋ ਕੋਈ ਆਪਣਾ ਮੁੱਲ ਨਹੀਂ ਲੱਗਦਾ ਬਾਕੀ ਫੋਨ ਵੀ ਅੱਜ ਕੱਲ੍ਹ ਸਾਰਿਆਂ ਦੇ ਫ੍ਰੀ ਆ ਜੇ ਤੁਸੀਂ ਕਰ ਵੀ ਦਿਓਗੇ 2 ਮਿੰਟ ਦੀ ਗੱਲ ਤੇ ਭਰਾ ਹੋਰ ਉਹਦਾ ਹੌਸਲਾ ਵਧੂਗਾ ਬਾਕੀ ਬਾਈ ਹੋਰ ਭਰਾਵਾਂ ਨੂੰ ਕੋਈ ਜਾਂਦੇ ਜਾਂਦੇ ਮੈਸੇਜ ਜਾਂ ਕੋਈ ਦਿਲ ਦੀ ਗੱਲ ਕਰਨੀ ਚਾਹੁੰਦੇ ਹੋ ਤਾਂ ਉਹ ਵੀ ਆਪਾਂ ਸਾਂਝ ਪਾ ਦਈਏ ਹੋਰ ਤਾਂ ਬਈ ਆਇਆ ਜੇ ਕੋਈ ਚੰਬਾ ਬੱਚਾ ਆਉਂਦਾ ਗਾ ਵੀ ਆਪਾਂ ਘੋੜਾ ਉਹੀ ਫੀਸ ਤੇ ਅਗਲੇ ਸਾਲ ਦੁਬਾਰੇ ਛੱਡ ਦਾਂਗੇ ਅੱਛਾ ਜੇ ਮੰਨ ਕੇ ਚੱਲੋ ਕੋਈ ਅਵਲ ਤੇ ਰੱਬ ਮਿਹਰ ਕਰੇ ਚਲੋ ਜਿੱਦਾਂ ਆਪਣਾ ਪਹਿਲਾ ਬੱਚਾ ਇਦਾਂ ਦੇ ਸਾਰੇ ਆਉਣ ਇਹ ਅਰਦਾਸ ਵੀ ਹੈ ਸਾਡੀ ਆਸ ਵੀ ਹੈ ਵੀ ਜੇ ਤੁਹਾਨੂੰ ਲੱਗਦਾ ਵੀ ਜੇ ਕੋਈ ਚੰਬਾ ਬੱਚਾ ਵੀ ਸਾਡਾ ਘੋੜਾ ਦੇ ਦੂਗਾ ਤੇ ਉਸੇ ਫੀਸ ਤੇ ਅਗਲੇ ਸਾਲ ਵੀ ਤੁਸੀਂ ਫ੍ਰੀ ਛੱਡੋਗੇ ਘੋੜਾ ਹਾਂ ਉਸੇ ਫੀਸ ਤੇ ਛੱਡ ਦੇਣਾ ਲੈ ਲੈ ਵੀ ਸੱਜਣੋ ਇਹ ਵੀ ਵੱਡੀ ਗੱਲ ਬਾਈ ਨੇ ਕਹਿਤੀ ਅੱਛਾ ਹੋਰ ਕੋਈ ਜਾਂਦੇ ਜਾਂਦੇ ਮੈਸੇਜ ਵੀਰਾਂ ਨੂੰ ਹੋਰ ਤਾਂ ਬਈ ਆਏ ਆ ਘੋੜਾ ਜੀ ਨੇ ਰੱਖਿਆ ਵੀ ਆਪਦੇ ਮਾੜੇ ਸੰਗਤ ਤੋਂ ਦੂਰ ਰਹਿੰਦਾ ਚੰਗੇ ਜਿਵੇਂ ਤੁਸੀਂ ਰਹੇ ਹੋ ਹਾਂ ਇੱਕ ਪੈਸਾ ਖਾਤਰ ਨਾ ਆਉਣ ਵੀ ਸੌ ਖਾਤਰ ਹੀ ਆਉਣ ਜੇ ਅੰਦਰ ਆਉਂਦਾ ਕੋਈ ਘੋੜਾ ਵਾਲੇ ਪਾਸੇ ਇਹ ਸਬਰ ਦਾ ਕੰਮ ਸਬਰ ਨਾਲ ਹੀ ਮਿਲਦਾ ਸਭ ਕੁਝ ਆਪਾਂ ਨੂੰ ਅੱਜ ਆਪਾਂ ਲੱਗੇ ਸੀ 9 ਵਜੇ ਹਟੇ ਆਪਾਂ 11:30-12 ਵਜੇ ਵੀਡੀਓ ਤੇ ਆਪਾਂ ਨੂੰ ਜਾਣੀ ਕਿ 2.5-3 ਘੰਟੇ ਲੱਗ ਗਏ ਘੋੜਾ ਮੈਂ ਤਾਂ ਗੱਲ ਹੀ ਕਰਦਾ ਸੱਜਣੋ ਰੱਖਣਾ ਵੀ ਸਬਰ ਵਾਲਾ ਕੰਮ ਹੈ ਤੇ ਦਿਖਾਉਣਾ ਵੀ ਸਬਰ ਵਾਲਾ ਕੰਮ ਹੈ ਮਿਹਨਤ ਦੋਵੇਂ ਪਾਸਿਓਂ ਹੀ ਹੈ ਤੇ ਬਾਕੀ ਇਹ ਹੈ ਵੀ ਜੇ ਤੁਹਾਡੀ
नीत सच्ची है, सच्ची नीत ना तुसी हरेक नूं टाइम दिंदे हो किसी नगीने नूं, इह महाराज दी सवारी है, उन्हां दे पता नहीं किन्ने क वार इन्हां नाल जुड़े हाँ। हुए है, उन्हां दा आशीर्वाद तुहाडे नाल रहिंदा है ना, ते उह वी गल हैगी है। ते बाकी ये है भी ये किसे तो पढ़दा नहीं रख दे, पढ़दा नहीं रख दे भाई, दिंदे बहुत कुछ आ हां, पर बहुत मदद करी है हुण तक वधिया भाई जी। अच्छा ओदा वैसे कोई खरीद बेचदा भी नाल करदे हो जी? हां थोड़ा करदे आ भाई, ज्यादा नहीं करदे, भी कर लेने आ। अच्छा मान लो भी एक दो घोड़ियां लिया लैंदियां, वेच लियां, लैंदियां वेच लियां हैना जी। अच्छा हुण वैसे हुण इस टाइम अपने को किन्ने के जानवर है जी? दो घोड़ियां होर खड़ियां भाई, दो घोड़ियां होर खड़ियां। अच्छा सज्जनो घोड़ा विखाया भरा दा, जे सर्विस लैनी है ते फीस हैगी है 15,000 रुपया, ਅਤੇ ਬਾਕੀ ਗੱਲਬਾਤ ਤੁਸੀਂ ਸਾਰੀ ਫੋਨ 'ਤੇ ਕਰ ਸਕਦੇ ਹੋ। ਜੇ ਤੁਹਾਡਾ ਵਿਚਾਰ ਹੈ ਵੀ ਰੱਸਾ ਝੋਲੀ ਪਾਉਣਾ, ਪਸੰਦ ਆਉਂਦਾ, ਦਿਲ ਨੂੰ ਲੱਗਦਾ ਜਿੱਦਾਂ ਕਿ ਮੇਰੇ ਲੱਗਾ, ਅਤੇ ਭਾਈ ਤੁਸੀਂ ਰੱਸਾ ਝੋਲੀ ਵੀ ਪਵਾ ਸਕਦੇ ਹੋ, ਫੋਨ 'ਤੇ ਗੱਲ ਵੀ ਕਰ ਸਕਦੇ ਹੋ, ਰੇਟ ਤੁਹਾਨੂੰ ਬਿਲਕੁਲ ਸਹੀ ਲੱਗੂਗਾ, ਘੋੜੇ ਦੇ ਹਿਸਾਬ ਨਾਲ ਲੱਗੂਗਾ। ਅਤੇ ਬਾਈ ਇੱਕ ਵਾਰੀ ਆਪਾਂ ਘਰ ਦਾ ਐਡਰੈਸ ਪੂਰਾ ਦੇ ਦਈਏ, ਲੋਕੇਸ਼ਨ ਆਪਣਾ ਪਿੰਡ ਜ਼ਿਲ੍ਹਾ, ਅਤੇ ਘਰ ਕਿੱਥੇ ਕੁ ਪੈਂਦਾ, ਅਤੇ ਘਰ ਦੇ ਵਿੱਚ ਆਪਾਂ ਕੀ ਵੱਜਦੇ ਹਾਂ ਪਿੰਡ ਦੇ ਵਿੱਚ, ਉਹ ਵੀ ਵੇਰਵਾ ਦੇ ਦਈਏ। ਘਰ ਪਿੰਡ ਤਾਂ ਆਪਣੇ ਬਈ ਬਰੇ ਆ, ਬਰੇ ਹਾਂ, ਬੋ ਬਲਾਡੇ ਨਾਲ ਆ। ਇਹ ਵਾਵੇ ਨਾਲ ਆ ਕਿ ਬੱਬੇ ਨਾਲ ਆ? ਮੇਰੇ ਖਿਆਲ ਵਾਵੇ ਨਾਲ, ਵਾਵੇ ਨਾਲ ਬਰੇ, ਤੁਹਾਡੀ ਮੰਨ ਲਓ ਮਾਲਵੇ ਵਾਲੇ ਬਰੇ ਕਹਿ ਦਿੰਦੇ ਹਨਾ, ਵਾਵੇ ਨੂੰ ਵਿਆਹ ਵੀ ਕਹਿ ਦਿੰਦੇ ਵਿਆਹ ਨੂੰ ਹਨਾ ਜੀ। ਬਰੇ ਪਿੰਡ ਹੋ ਗਿਆ ਜੀ, ਜ਼ਿਲ੍ਹਾ ਮਾਨਸਾ ਹੋ ਗਿਆ, ਜ਼ਿਲ੍ਹਾ ਮਾਨਸਾ। ਤੇ ਪਿੰਡ ਦੇ ਵਿੱਚ ਕਿਹੜੀ ਮੰਨ ਲਓ ਆਪਾਂ ਚਹਿਲ ਆ, ਮੇਰੇ ਖਿਆਲ ਚਹਿਲ ਆ ਕੁਲਵੰਤ ਸਿੰਘ ਚਹਿਲ ਹਨਾ, ਤੇ ਕਿਹੜੀ ਆਪਾਂ ਪਿੰਡ ਦੇ ਵਿੱਚ ਕਿਸੇ ਨੇ ਭਰਾ ਨੇ ਪੁੱਛਣਾ ਹੋਵੇ ਤਾਂ? ਅਸੀਂ ਬਈ ਮੁਨਸ਼ੀ ਕਲਾਣੇ ਚੋਂ ਵੱਜਦੇ ਆ, ਮੁਨਸ਼ੀ ਕਲਾਣੇ ਚੋਂ ਜੀ। ਅੱਛਾ ਫਾਦਰ ਸਾਹਿਬ ਦਾ ਨਾਂ ਪੁੱਛਣਾ ਭੁੱਲ ਗਿਆ ਜੀ ਮੈਂ, ਇਹਦਾ ਨਾਂ ਜਸਵੰਤ ਹੈ, ਸਰਦਾਰ ਜਸਵੰਤ ਸਿੰਘ ਚਹਿਲ ਸਾਹਿਬ। ਹਾਂਜੀ ਜੀ। ਤੇ ਫਾਰਮ ਦਾ ਨਾਂ ਕੀ ਰੱਖਿਆ? ਸੱਚ ਚਹਿਲ ਸੱਡ ਫਾਰਮ ਹੀ ਰੱਖਤਾ? ਹਾਂਜੀ। ਅੱਛਾ ਵਾਹ ਜੀ ਵਾਹ, ਬੰਦਾ ਗੱਲ ਬਾਈ ਓਨੀ ਕੀ ਕਰਦਾ। ਤੇ ਬਾਕੀ ਇਹ ਨਾ ਸਮਝੋ ਵੀ ਤੁਹਾਡਾ ਮੰਨ ਲਓ ਟਾਈਮ ਖਰਾਬ ਹੋਊਗਾ, ਤੁਸੀਂ ਭਰਾ ਨੂੰ ਫੋਨ ਜ਼ਰੂਰ ਕਰ ਲਿਓ। ਬਾਕੀ ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗਾ ਸਾਡਾ ਭਰਾ ਛੋਟਾ ਵੀਰ ਕੁਲਵੰਤ ਸਿੰਘ ਚਹਿਲ, ਤੇ ਜ਼ਰੂਰ ਬਾਈ ਮੇਰੇ ਕਮੈਂਟਾਂ 'ਚ ਵੀ ਦੱਸ ਦਿਓ। ਬਹੁਤ ਹੀ ਜਲਦ ਇੱਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਹਾਂਗੇ। ਉਹਨੇ ਟਾਈਮ ਲਈ ਦਿਓ ਸੁੱਖ ਸੰਦ ਨੂੰ ਇਜਾਜ਼ਤ, ਜਿਉਂਦੇ ਵੱਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ ਧੰਨਵਾਦ ਕੁਲਵੰਤ ਬਾਈ, ਬਹੁਤ ਬਹੁਤ ਧੰਨਵਾਦ। ਓਕੇ ਸੱਜਣੋ, ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਅਤੇ ਉਹਨੇ ਟਾਈਮ ਲਈ ਇਜਾਜ਼ਤ ਦੇ ਦਿਓ, ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਜੀ, ਧੰਨਵਾਦ।